ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨਸ ਵਿਖੇ 23 ਤਰੀਕ ਦੀ ਰਾਤ ਅਤੇ 24 ਤਰੀਕ ਦੀ ਸਵੇਰ ਨੂੰ ਦਰਮਿਆਨੀ ਰਾਤ ਨੂੰ ਦੋ ਸਟੂਡੈਂਟਸ ਜਿਨ੍ਹਾਂ ਵਿੱਚ ਇੱਕ ਦਾ ਨਾਮ ਲਵਪ੍ਰੀਤ ਸਿੰਘ, ਪੁੱਤਰ ਸੁਰਜੀਤ ਸਿੰਘ, ਦੂਸਰਾ ਨਿਤਿਨ, ਇਹ ਪਿੰਡ ਅਲੀਵਾਲ ਜ਼ਿਲ੍ਹਾ ਫਾਜ਼ਿਲਕਾ ਦੇ ਰਹਿਣ ਵਾਲੇ, ਇਹ ਉਸੇ ਦਿਨ ਇਹਨਾਂ ਦਾ ਦਿੱਲੀ ਪੁਲਿਸ ਦਾ ਰਿਕਰੂਟਮੈਂਟ ਦਾ ਕੋਈ ਇਗਜ਼ਾਮ ਸੀ। ਅਤੇ ਇਗਜ਼ਾਮ ਦੇ ਸੰਬੰਧ ਵਿੱਚ ਇਹ ਅੰਮ੍ਰਿਤਸਰ ਆਏ ਹੋਏ ਸਨ। ਜਦੋਂ ਇਹ ਰਾਤ ਨੂੰ ਕਰੀਬ 1:30 ਵਜੇ ਦਰਬਾਰ ਸਾਹਿਬ ਮੱਥਾ ਟੇਕਣ ਜਾਣ ਲਈ ਪੈਦਲ ਜਾ ਰਹੇ ਸੀ ਅਤੇ ਜਦੋਂ ਭੰਡਾਰੀ ਪੁਲ ਦੇ ਨੀਚੇ ਪਹੁੰਚਦੇ ਹਨ ਤਾਂ ਉੱਥੇ 3 ਅਣਪਛਾਤੇ ਨੌਜਵਾਨ ਇਹਨਾਂ ਦੇ ਕੋਲ ਆਉਂਦੇ ਹਨ ਅਤੇ ਇਹਨਾਂ ਨੂੰ ਦਾਤਰ ਦੀ ਨੋਕ 'ਤੇ ਇਹਨਾਂ ਦੇ ਹੱਥ 'ਤੇ ਦਾਤਰ ਨਾਲ ਵਾਰ ਵੀ ਕਰਦੇ ਹਨ ਅਤੇ ਇਹਨਾਂ ਕੋਲੋਂ ਦੋਨਾਂ ਕੋਲੋਂ 2 ਫੋਨ ਅਤੇ ਉੱਥੋਂ ਖੋ ਕੇ ਫਰਾਰ ਹੋ ਜਾਂਦੇ ਨੇ। ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨਸ ਵਿਖੇ 23 ਤਰੀਕ ਦੀ ਰਾਤ ਅਤੇ 24 ਤਰੀਕ ਦੀ ਸਵੇਰ ਨੂੰ ਦਰਮਿਆਨੀ ਰਾਤ ਨੂੰ ਦੋ ਸਟੂਡੈਂਟਸ ਜਿਨ੍ਹਾਂ ਵਿੱਚ ਇੱਕ ਦਾ ਨਾਮ ਲਵਪ੍ਰੀਤ ਸਿੰਘ, ਪੁੱਤਰ ਸੁਰਜੀਤ ਸਿੰਘ, ਦੂਸਰਾ ਨਿਤਿਨ, ਇਹ ਪਿੰਡ ਅਲੀਵਾਲ ਜ਼ਿਲ੍ਹਾ ਫਾਜ਼ਿਲਕਾ ਦੇ ਰਹਿਣ ਵਾਲੇ ਨੇ, ਇਹ ਉਸੇ ਦਿਨ ਇਹਨਾਂ ਦਾ ਦਿੱਲੀ ਪੁਲਿਸ ਦਾ ਰਿਕਰੂਟਮੈਂਟ ਦਾ ਕੋਈ ਇਗਜ਼ਾਮ ਸੀ ਅਤੇ ਇਗਜ਼ਾਮ ਦੇ ਸੰਬੰਧ ਵਿੱਚ ਇਹ ਅੰਮ੍ਰਿਤਸਰ ਆਏ ਹੋਏ ਸਨ। ਜਦੋਂ ਇਹ ਰਾਤ ਨੂੰ ਕਰੀਬ 1:30 ਵਜੇ ਦਰਬਾਰ ਸਾਹਿਬ ਮੱਥਾ ਟੇਕਣ ਜਾਣ ਲਈ ਪੈਦਲ ਜਾ ਰਹੇ ਸੀ ਅਤੇ ਜਦੋਂ ਭੰਡਾਰੀ ਪੁਲ ਦੇ ਨੀਚੇ ਪਹੁੰਚਦੇ ਹਨ ਤਾਂ ਉੱਥੇ 3 ਅਣਪਛਾਤੇ ਨੌਜਵਾਨ ਇਹਨਾਂ ਦੇ ਕੋਲ ਆਉਂਦੇ ਹਨ ਅਤੇ ਇਹਨਾਂ ਨੂੰ ਦਾਤਰ ਦੀ ਨੋਕ 'ਤੇ ਇਹਨਾਂ ਦੇ ਹੱਥ 'ਤੇ ਦਾਤਰ ਨਾਲ ਵਾਰ ਵੀ ਕਰਦੇ ਹਨ ਅਤੇ ਇਹਨਾਂ ਕੋਲੋਂ ਦੋਨਾਂ ਕੋਲੋਂ 2 ਫੋਨ ਅਤੇ ਉੱਥੋਂ ਖੋ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਜਦੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਤਾਂ ਸਾਡੇ SHO ਸਿਵਲ ਲਾਈਨਸ ਅਤੇ ਉਹਨਾਂ ਦੀ ਟੀਮ ਤੁਰੰਤ ਹਰਕਤ ਵਿੱਚ ਆਉਂਦੇ ਹਨ ਅਤੇ ਜਦੋਂ ਅਸੀਂ ਟੈਕਨੀਕਲ ਸਾਧਨਾਂ ਦੇ ਆਧਾਰ 'ਤੇ ਇਹਨਾਂ ਦਾ ਪਿੱਛਾ ਕੀਤਾ, ਜੋ ਵੀ ਸਾਨੂੰ ਮੁੱਢਲੀ ਇਨਫੋਰਮੇਸ਼ਨ ਸੀ, ਤਾਂ 2 ਘੰਟੇ ਦੇ ਅੰਦਰ ਅੰਦਰ ਅਸੀਂ ਜੋ ਇਸ ਵਿੱਚ ਮੇਨ ਦੋਸ਼ੀ ਆ ਜਿਸਦਾ ਨਾਮ ਭੁਪਿੰਦਰ ਸਿੰਘ, ਪੁੱਤਰ ਬਹਾਦਰ ਸਿੰਘ, ਰਹਿਣ ਵਾਲਾ ਮੁਕਮਪੁਰਾ ਬਟਾਲਾ ਰੋਡ ਅੰਮ੍ਰਿਤਸਰ, ਇਸ ਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੁੰਦੇ ਹਾਂ ਅਤੇ ਇਸ ਕੋਲੋਂ ਜੋ ਦੋਨੋਂ ਖੋਏ ਗਏ ਮੋਬਾਈਲ ਫੋਨ ਨੇ, ਇੱਕ ਮੋਬਾਈਲ ਫੋਨ Y20i ਅਤੇ ਦੂਸਰਾ OPPO 15, ਇਹ ਦੋਨੋਂ ਮੋਬਾਈਲ ਫੋਨ ਜੋ ਖੋਹ ਕੀਤੇ ਗਏ ਬਰਾਮਦ ਹੋ ਜਾਂਦੇ ਹਨ ਅਤੇ ਜੋ ਦੂਸਰਾ ਇਹਨਾਂ ਨੇ ਵਾਰਦਾਤ ਵਿੱਚ ਵਰਤਿਆ ਗਿਆ ਦਾਤਰ ਆ ਉਹ ਵੀ ਉਸ ਕੋਲੋਂ ਰਿਕਵਰ ਹੋ ਜਾਂਦਾ। ਸੋ ਇਸ ਜੋ ਇੱਕ ਦੋਸ਼ੀ ਆ ਉਸਦੀ ਅਸੀਂ ਅਰੈਸਟ ਪਾ ਲਈ ਆ, ਜੋ ਦੂਸਰੇ 2 ਦੋਸ਼ੀ ਆ ਉਹਨਾਂ ਵਾਸਤੇ ਅਸੀਂ ਇਸਦਾ ਪੁਲਿਸ ਰਿਮਾਂਡ ਲਿਆ ਵਾ। ਪੁਲਿਸ ਰਿਮਾਂਡ ਦੇ ਦੌਰਾਨ ਇਸ ਤੋਂ ਦੋਨੋਂ ਦੋਸ਼ੀਆਂ ਬਾਰੇ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਜਲਦੀ ਦੋਨੋਂ ਦੋਸ਼ੀਆਂ ਨੂੰ ਅਰੈਸਟ ਕਰਕੇ ਜੋ ਵਾਰਦਾਤ ਵਿੱਚ ਵਰਜਿਆ ਗਿਆ ਮੋਟਰਸਾਈਕਲ ਆ ਉਹ ਰਿਕਵਰ ਕੀਤਾ ਜਾਊਗਾ ਅਤੇ ਦੋਨੋਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ। ਜੋ ਇਹ ਮੇਨ ਦੋਸ਼ੀ ਆ ਇਸ ਦੇ ਖਿਲਾਫ਼ ਪਹਿਲਾਂ ਵੀ NDPS ਦੇ ਚੋਰੀ ਦੇ, ਸਨੈਚਿੰਗ ਦੇ, ਐਕਸਾਈਜ਼ ਐਕਟ ਦੇ ਅਲੱਗ ਅਲੱਗ 5 ਮੁਕੱਦਮੇ ਦਰਜ ਨੇ। ਸੋ ਇਸ ਦਾ ਕ੍ਰਿਮੀਨਲ ਬੈਕਗਰਾਊਂਡ ਹੈ ਅਤੇ ਵਾਰਦਾਤ ਕਰਦੇ ਸਮੇਂ, ਕਿਉਂਕਿ ਜਦੋਂ ਕੋਈ ਵੀ ਵਾਰਦਾਤ ਵੈਪਨ ਦੇ ਆਧਾਰ 'ਤੇ ਹੁੰਦੀ ਹੈ ਇਹ ਸਾਡੇ ਵਾਸਤੇ ਖਾਸ ਤੌਰ 'ਤੇ ਬੜੀ ਪ੍ਰਾਇਓਰਟੀ ਹੁੰਦੀ ਹੈ ਅਤੇ ਇਸ ਵਿੱਚ ਵੇਖਣ ਵਿੱਚ ਆਇਆ ਕਿ 1:30 ਵਜੇ ਰਾਤ ਨੂੰ ਵਾਰਦਾਤ ਹੁੰਦੀ ਹੈ ਅਤੇ SHO ਸਿਵਲ ਲਾਈਨਸ ਅਤੇ ਉਹਨਾਂ ਦੀ ਟੀਮ ਤੁਰੰਤ ਹਰਕਤ ਵਿੱਚ ਆਉਂਦੇ ਹਨ ਅਤੇ 2 ਘੰਟੇ ਦੇ ਵਿੱਚ ਇਹ ਮੁਕੱਦਮਾ ਅਸੀਂ ਟਰੇਸ ਕੀਤਾ ਵਾ ਅਤੇ ਇਸ ਵਿੱਚ ਜੋ ਖੋਹ ਕੀਤੇ ਗਏ ਮੋਬਾਈਲ ਫੋਨਸ ਨੇ ਉਹ ਵੀ ਰਿਕਵਰ ਕਰ ਲਏ। ਇਸ ਦੇ ਵਿੱਚ ਜੋ ਮਦਈ ਮੁਕੱਦਮੇ ਨੇ ਉਹਨਾਂ ਨੇ ਵੀ ਸਾਨੂੰ ਵੀਡੀਓ ਮੈਸੇਜ ਰਾਹੀਂ ਅੰਮ੍ਰਿਤਸਰ ਪੁਲਿਸ ਦਾ ਧੰਨਵਾਦ ਕੀਤਾ ਹੈ। ਜੋ ਸਾਡੇ CP ਅੰਮ੍ਰਿਤਸਰ ਨੇ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦਾ ਖਾਸ ਤੌਰ 'ਤੇ ਧੰਨਵਾਦ ਕੀਤਾ ਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਦੀ ਜੋ ਪ੍ਰੋਪਰਟੀ ਮੋਬਾਈਲ ਫੋਨ ਖੋਹ ਕੀਤੀ ਗਈ ਸੀ ਉਹ ਦੋਨੋਂ ਰਿਕਵਰ ਕਰ ਲਏ ਨੇ ਜੀ। ਇਹ ਜੀ ਕਿਉਂਕਿ ਸਟੂਡੈਂਟਸ ਇਸ ਟਾਈਮ ਰਾਤ ਨੂੰ ਪੈਦਲ ਘੁੰਮ ਰਹੇ ਸਨ, ਸੋ ਇੱਕ ਤਰੀਕੇ ਨਾਲ ਉਹਨਾਂ ਲਈ ਈਜ਼ੀ ਟਾਰਗੇਟਸ ਬਣ ਗਏ। ਸੋ ਇਹ ਰੈਂਡਮ ਇੱਕ ਤਰ੍ਹਾਂ ਨਾਲ ਕੀਤਾ ਗਿਆ, ਕੋਈ ਪਲੈਨਿੰਗ ਦੇ ਤਹਿਤ ਨਹੀਂ। ਸੋ ਇਹਨਾਂ ਨੂੰ ਟਾਰਗੇਟ ਕੀਤਾ ਕਿਉਂਕਿ ਪੈਦਲ ਘੁੰਮ ਰਹੇ ਸਨ ਅਤੇ ਦੂਸਰਾ ਜਦੋਂ ਉਹਨਾਂ ਤੋਂ ਮੋਬਾਈਲ ਫੋਨ ਮੰਗੇ ਤਾਂ ਇਹਨਾਂ ਕੋਲ ਦਾਤਰ ਵੀ ਸੀ, ਦਾਤਰ ਨਾਲ ਵਾਰ ਵੀ ਕੀਤਾ ਜਿਸ ਕਾਰਨ ਡਰਦੇ ਮਾਰੇ ਉਹਨਾਂ ਨੇ ਇਹਨਾਂ ਨੂੰ ਮੋਬਾਈਲ ਫੋਨ। ਕੋਈ ਜ਼ਿਆਦਾ ਸਟਰਗਲ ਨਹੀਂ ਹੋਇਆ, ਬਟ ਇੱਕ ਵਾਰ ਵਾਰ ਕੀਤਾ ਗਿਆ ਜੋ ਉਸਦੇ ਹੱਥ 'ਤੇ ਲੱਗਾ ਵਾ, ਜਿਸ ਕਰਕੇ ਜੋ ਅਸੀਂ ਮੁਕੱਦਮਾ ਰਜਿਸਟਰ ਕੀਤਾ ਉਹ 379B2 ਦੇ ਤਹਿਤ ਕੀਤਾ, ਜਿਹਦੇ ਵਿੱਚ ਸਜ਼ਾ ਘੱਟੋ ਘੱਟ 10 ਸਾਲ ਆ ਜੀ। ਬਿਲਕੁਲ ਜੀ, ਇਹ ਨਸ਼ੇ ਦੇ ਆਦੀ ਨੇ ਜੀ ਅਤੇ ਪਹਿਲਾਂ ਵੀ ਕਈ ਵਾਰਦਾਤਾਂ ਕੀਤੀਆਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜੋ ਪਹਿਲਾ ਦੋਸ਼ੀ ਅਸੀਂ ਅਰੈਸਟ ਕੀਤਾ ਵਾ ਇਸ ਦੇ ਖਿਲਾਫ਼ ਪਹਿਲਾਂ ਵੀ NDPS ਐਕਸਾਈਜ਼ ਐਕਟ, ਚੋਰੀ, ਸਨੈਚਿੰਗ ਦੇ ਤਹਿਤ ਅਲੱਗ ਅਲੱਗ 5 ਮੁਕੱਦਮੇ ਦਰਜ ਨੇ। ਸੋ ਬਾਕੀ ਇਹਦੇ ਤੋਂ ਡਿਟੇਲ 'ਚ ਕੋਸ਼ਿਸ਼ ਕੀਤੀ ਜਾ ਰਹੀ ਆ ਅਤੇ ਸਾਨੂੰ ਪੂਰੀ ਉਮੀਦ ਆ ਕਿ ਹੋਰ ਵੀ ਕਈ ਵਾਰਦਾਤਾਂ ਜੋ ਇਹਨਾਂ ਨੇ ਕੀਤੀਆਂ ਹੋ ਸਕਦੀਆਂ ਨੇ ਉਹ ਟਰੇਸ ਹੋਣਗੀਆਂ ਅਤੇ ਹੋਰ ਵੀ ਰਿਕਵਰੀ ਹੋਣ ਦੀ ਡਿਊਰਿੰਗ ਰਿਮਾਂਡ ਪੂਰੀ ਉਮੀਦ ਆ ਜੀ। ਹੋਰ ਵੀ ਇਹਨਾਂ ਨੇ ਉਸ ਦਿਨ ਕੋਈ ਵਾਰਦਾਤ ਕੀਤੀ? ਜੋ ਉਸ ਦਿਨ ਇਹਨਾਂ ਨੇ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ
जो इन्होंने एक स्नैचिंग की है उसके बारे हजे डिटेल च पूछगिछ कर रहे हैं। पूछगिछ करने तो बाद अगर रिकवरी होंगी है तो जो संबंधित थाना उन्होंने इनफॉर्म किया जाऊगी ताकि उस मुकदमे के भी इन्होंने अरेस्ट पाई जाऊगी। मोटरसाइकिल ये तिने दोषी ने मोटरसाइकिल से सन तो जो मोटरसाइकिल आ बाकी दो दोषी जो फरार होए ने उन्होंने को उन्होंने जल्दी नामजद करके ये अरैसट करके मोटरसाइकिल भी बरामद करा। जो ये एरिया जी खास तौर पर जिमें कि मुकमपुरे का रहने वाले दोषी सो ये खास तौर पर जो साडा सदर का एरिया सिविल लाइन का एरिया ए डिवीजन का एरिया इस एरिए ज़्यादा एक्टिव सन। जिस एरिए रात में थोड़ी हरकत रही है जिमें कि सिविल लाइन एरिए होटल्स काफ़ी ने रेलवे स्टेशन आ जिस करके आवाजाई आम इस एरिए रात में रही है। सो इस करके यहोजे एरिए बस स्टैंड का एरिया हो गया यहोजे एरिए खास तौर पर टारगेट करते सर। सॉफ्ट टारगेट करते बिल्कुल जी जे क्योंकि साढ़े रेलवे स्टेशन से बस स्टैंड से ज़्यादा जो आवाजाई है वह अमृतसर तो बाहर के लोगों की है जिस कारण वो ज़्यादा अवेयर भी नहीं होंगे उन्होंने समझ भी नहीं होंगी एरिए की जिस कारण वो जो भोले भाले लोगों ने जो टूरिस्ट परपस लिए जां किसी काम लिए आते हैं उन्होंने टारगेट किया जाता जी। देखो जी जिथे वारदात स्नैचिंग की गल आ साढ़े लिए टॉप मोस्ट प्रायोरिटी है। साढ़े जो सी पी अमृतसर ने श्री गुरप्रीत सिंह भुल्लर उन्होंने बड़ी तवज्जो दी है ताकि हर बंदा सिक्योर फील करे। अगर कोई बंदा रात को 2 बजे भी रोड्स से फ्रीली घूमना चाहता वा उसको कोई इनसिक्योरिटी ना फील हो इस करके जो भी यह वारदात स्पैशली जिमें इन्होंने दातर के नोक से दातर का वार करके उन्होंने तो मोबाइल फोन खो किए हैं सो ये साढ़े लिए टॉप प्रायोरिटी हो जाती है। तो 2 घंटे के मुकदमा ट्रेस करके उसको हल करना बहुत वड्डी गल आ। इस विच साडे माननीय कमिश्नर पुलिस अमृतसर श्री गुरप्रीत सिंह भुल्लर जी वालों साडी पूरी टीम SHO बाकी पूरी टीम जो भी उस इस विच शामिल सी सारियां नूं सर्टिफिकेट नाल सन्मानित किया गया वा वो भी तुहानूं फोटो शेयर करांगे। सो सारी टीम की बड़ी उन्होंने वाहवाही की है क्योंकि 2 घंटे जिहे जिहा मुकदमा ट्रेस करना बहुत वड्डी गल है। बिल्कुल जी इन्हों का साढ़े को 3 दिन का रिमांड है सो इन्हों की डिटेल कोशिश करा बाकी दो दोषियों बारे भी जानकारी लवेंगे तो होर भी जो ग्रोह के इन होर बंद शामिल हो उन्होंने भी नामजद करके इस अरैसट करा। ये रात में जी करीब 1:30 बजे के करीब वारदात हुई सी विदिन 2 आवर्स मतलब ये वारदात ट्रेस हो गई सी उस तो बाद मुकदमा नाल दी नाल रजिस्टर करके इस दोषी की अरैसट की है। बिल्कुल जी रिमांड के डिटेल कोशिश करा क्योंकि अगर इन्होंने इतने वारदात की उस रात होर भी वारदात की हो सकती हैं जो साडे सामने आई हैं तो पुरानी भी कई वारदात इन्होंने को सकती हैं। सो जिथे इतने वारदात की थाने भी इनफॉर्म किया जाऊगी तो वो रिकवरीज भी की जाएगी। बिल्कुल जी वो फड़ने पक्के ने जी। कितनी देर तो सर पूरा गैंग चला रहे ये जी काफ़ी मतलब साल तो ही लगे हुए हैं तो जिम्मे इन्हों के खिलाफ पहला भी 5 मुकदमे दर्ज ने उन्होंने कई अरैसट हो गए ये जेल भी कट के आए हैं।